किस तरह के हो रहे ने हमले, की है साड़ी समाजिक दशा, किस तरह के राजनीतिक हालात ने, विश्व पद्धर से की कुछ हो रहा है, कारपोरेट सानू किस तरह लुट रहे ने, इस सारा कुछ दे इस वर्तारे को समझ देखते रहो दरबारी खालसा। सबसक्राइब करियो यूट्यूब चैनल दरबारी खालसा, सबसक्राइब करने तो बाद बैल आइकन दबना ना भुलना, जिदे नाल साडे वल्लों हर नवा अपलोड वीडियो का अलर्ट तुहानू मिलता रहेगा। देखते रहो दरबारी खालसा। मैं समझदा कि जो आप मुहिम चलाई हुई है कि किवें पंजाब नूं असीं जिहड़ा बहुत पक संकट है, चाहे वह संकट खेती का, चाहे वह वातावरण है, चाहे वह सेहत का, तो बहुत पक्की संकट है पंजाब जिंद करिया होया। उस कढ़ने लई जो जिस किस्म का ज्ञान सानूं चाहिए वह एक तुसीं जिहड़ा अज नज़ारा देखिया बहुत उत्तम। तो मैं समझदा कि असीं बहुत धन्नवादी हाँ डॉक्टर साहब दे, ते इन्हों बेनती भी करते हैं कि तुम अगे तो भी बार बार जो अपना ज्ञान है जो बहुत ही मैं समझना कि मनुखता पक्षी और कुदरत पक्षी है, तो इनू साढ़े नाल जो शेयर करो वध तो वध, ताकि तुहाडा जिहड़ा क्योंकि तुम एक खास रीजन च बैठे हो, ज़्यादा तुहाडियां जिहड़ियां सरगर्मियां ने उत्थों तक ज़्यादा सीमित ने, तो मैं समझना कि सारे पंजाब जी मुहिम जी जानी चाहिए है और एक मूवमेंट बननी चाहिए है। और समझना खास करके समझने की गल कोई डॉक्टर साहब ये ना कोई सारे जो स्रोते वीर ने समझ कि भी डॉक्टर साहब का कोई मतलब जिन्होंने कहते हैं खास कोई लगाव है कोई ता करके कर रहे हैं समझने की गल, पूरी इंटरनेशनल लैवल से रिसर्च हो रही है। तुम जे तो गूगल जाओगे तो तुम वो मतलब हजार की गिनती रिसर्च पेपर मिलने जे ये गल कर रहे हैं। सो इस करके डॉक्टर साहब पूरी साइंटिफिक गल कर रहे हैं, इस करके अपना यह ना समझिए कि कई बार बंद लगता है भी एक पर्टिकुलर बंद की खास शायद कोई प्रति ज्यादा अट्रैक्शन है तो इस करके गल करी जाता है, इदा की नहीं गल है। डॉक्टर साहब जी गल कर रहे हैं पूरी दुनिया के अंदर जी गल चल रही है वो गल सू अपने रीजन के अंदर लागू कर रहे हैं और जो लहर बनाने की कोशिश कर रहे हैं। सो बहुत मैं समझना कि उत्तम काम है जोड़ा कि साढ़े आने वाले समय चे बहुत कम आना है, क्योंकि जी सेहत की जी लड़ाई लड़ रहे हैं तो वो इस वास्ते जी है समझना एक बहुत व्डा साढ़े को हथियार है। ते पर इसे नाल दी नाल मैं एक गल अलर्ट करना चाहाँगा कि जिहड़े इस तरह के जिहड़े हथियार होंदे साढ़े कोले पर्टिकुलर पौधे जिहड़े ने जिहड़ां दे अंदर गुण ने दवा पौधे गुण ने उन्हां दे नाल नाल सानू अपनी जिहड़ी मूल डाइट है जिहड़ा असीं 2.5-3 किलो रोज़ खाणा है उहदे प्रति जरूर ध्यान देणा सी, पर जिहड़े 2.5-3 किलो जिहड़ा रोज़ खाणे असीं तां उहदा जेकर उह खराब है साडा तां फिर कई वारी सानू कल्ला कल्ला जिहड़ा इदां दा दवा गुण वाला पौधा छोड़ सकदा किसे नूं ना वी असर करे जां किसे नूं करे। तो इस करके उहदे उहदा जरूर ख्याल रखणा जिहड़ा अपना जिहड़ा स्टैपल फूड है जो मुख मुख खाना साडा जिहड़ा असीं बल्क खाने किलों च खाने उहनूं जरूर सुधार लैणा तां इह पौधे उहदे उप्पर बहुत सोने ते सुहागा हो जाणगे। फिर इह पौधे जिहड़े ने अपने आप च बड़े वरदान ने कुदरत दा साडे वास्ते, फिर इहनां दे रिजल्ट जिहड़े ने बिल्कुल हैरान कुन होणगे। और जिस तक सवाल है कि किवें खाणा दा इहदे च बड़ा एडा चिंता नहीं करनी चाहीदी, क्योंकि इह फूड सप्लीमेंट है, इह कोई एडां दी दवाई तां है नहीं ਵੀ ਆਪਾਂ ਨੂੰ ਖਾਸ ਢੰਗ ਨਾਲ ਖਾਵਾਂਗੇ ਤੇ ਖਾਸ ਸਮੇਂ ਤੇ ਖਾਵਾਂਗੇ ਤਾਂ ਹੀ ਅਸਰ ਕਰੇਗੀ। ਫੂਡ ਸਪਲੀਮੈਂਟ ਦਾ ਮਤਲਬ ਹੈ ਕਿ ਸਾਡੇ ਅੰਦਰ ਜਾਣਾ ਚਾਹੀਦਾ, ਔਰ ਹੋ ਸਕੇ ਤਾਂ ਬਿਨਾਂ ਗਰਮ ਕਰੇ ਜਾਵੇ ਤਾਂ ਉਹ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਜਿਹੜੇ ਪੌਦਿਆਂ ਦੇ ਗੁਣ ਨੇ ਜਿਹੜੇ ਅਸੀਂ ਪੌਦੇ ਬਿਨਾਂ ਗਰਮ ਕਰੇ ਜਾਂ ਬਿਨਾਂ ਉਹਨੂੰ ਹਾਈ ਟੈਂਪਰੇਚਰ ਲਿਜਾ ਸਕਦੇ ਹਾਂ ਤਾਂ ਉਹ ਬਿਨਾਂ ਉਹਦੇ ਤੋਂ ਖਾਣੇ ਚਾਹੀਦੇ। ਮੰਨ ਲਓ ਜਿਵੇਂ ਦਹੀਂ 'ਚ ਪਾ ਕੇ ਡਾਕਟਰ ਸਾਹਿਬ ਗੱਲ ਕਰ ਰਹੇ ਸੀਗੇ ਤਾਂ ਮੈਂ ਕਹਿੰਦਾ ਬਹੁਤ ਹੀ ਉੱਤਮ ਤਰੀਕਾ। ਫਿਰ ਜਿਹੜਾ ਹੈਗਾ ਕਿਉਂਕਿ ਛਾਂ ਚੁੱਕੇ ਹੋਏ ਪੌਦੇ ਹੈ ਪੱਤੇ ਹੈ ਦਹੀਂ 'ਚ ਪਾ ਕੇ ਆਪਾਂ ਖਾ ਲਏ ਉਹਦਾ ਮਤਲਬ ਉਹਦੇ ਅੰਦਰ ਜਿਹੜੇ ਦਵਾ ਗੁਣ ਨੇ ਪੂਰੇ ਕਾਇਮ ਨੇ। ਜੇ ਅਸੀਂ ਇਹਦਾ ਕਾੜਾ ਬਣਾਵਾਂਗੇ ਜਾਂ ਗਰਮ ਕਰਕੇ ਖਾਵਾਂਗੇ ਤਾਂ ਹੋ ਸਕਦਾ ਥੋੜ੍ਹੇ ਜਿਹੇ ਗੁਣ ਘਟਣ, ਤਾਂ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਦਵਾ ਪੌਦੇ ਜਦੋਂ ਵੀ ਆਪਾਂ ਖਾਣੇ ਆ ਤਾਂ ਉਹਨੂੰ ਜੇ ਅਗਰ ਰਾਹ ਫਾਰਮ 'ਚ ਖਾਇਆ ਜਾਵੇ ਜਾਂ ਬਿਨਾਂ ਗਰਮ ਕੀਤੇ ਖਾਇਆ ਜਾਵੇ ਤਾਂ ਜ਼ਿਆਦਾ ਬਿਹਤਰ ਹੈ, ਲੇਕਿਨ ਜੇ ਗਰਮ ਕਰਕੇ ਵੀ ਖਾਵਾਂਗੇ ਤਾਂ ਦਵਾ ਗੁਣ ਜਿਹੜੇ ਨੇ ਪੂਰੀ ਤਰ੍ਹਾਂ ਤਬਾਹ ਨਹੀਂ ਹੁੰਦੇ, ਥੋੜ੍ਹੇ ਬਹੁਤੇ ਘੱਟ ਜਾਣਗੇ ਜ਼ਰੂਰ, ਲੇਕਿਨ ਫਿਰ ਵੀ ਉਹ ਉੱਤਮ ਰਹਿਣਗੇ। ਸੋ ਇਹਨਾਂ ਦਾ ਕਾੜਾ ਪੀਣਾ, ਉਹਨਾਂ ਰੋਟੀ ਆਟੇ 'ਚ ਗੁੰਨਣਾ, ਉਹਦਾ ਪਾਣੀ ਨਾਲ ਖਾ ਲੈਣਾ ਜਾਂ ਦਹੀਂ 'ਚ ਪਾ ਕੇ ਖਾ ਲੈਣਾ, ਇਹ ਗੱਲਾਂ ਜਿਹੜੀਆਂ ਨੇ। अच्छा जिहड़े वीर ने किया खराब कर रहे हैं उस एक गल का जरूर ख्याल रखियो कि जे किसी कंपनी का लैने तो प्रिजर्वेट बना पाया होवे कितने, कई बार वो अंदर ना शेल्फ लाइफ वधाउण लई कोई ना कोई कैमिकल पा देंदे आ, तो उहदा भी ख्याल आपां रखना जरूरी है कि कैमिकल ना पाया होवे, लोकल पैकिंग होवे जां आपां आप कीती होवे जां किसी लोकल पैकिंग होवे जिहड़े कोई कोई कैमिकल ना होवे। दूजी गल फिर मात्रा उहदी, अगर कोई पर्टिकुलर मात्रा ठीक नहीं बैठ रही तो वह मात्रा घटाई जा सकती है। तीजी गल खाने का तरीका बदलिया जा सकता है, तो मैं नहीं लगता कि कोई एडा एडा स्ट्रोंग बदा होगा कि कोई साइड इफेक्ट आएगा, अगर साइड इफेक्ट कोई आ रहा माड़ा मोटा तो वह एक बॉडी एडजस्ट भी करती है, नवे पौधे शरीर कई बार एडजस्ट करता है तो वह भी दिक्कत हो सकती है।
ਤੋ ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹਾ ਸੁਹਾਣਾ ਆਪਾਂ ਆਪਣੀ ਆਪਣੀ ਜਿੱਥੇ ਭੋਜਨ 'ਚ ਲੈ ਕੇ ਆਉਣਾ ਚਾਹੀਦਾ ਉੱਥੇ ਆਪਣੇ ਆਲੇ ਦੁਆਲੇ ਜਿਵੇਂ ਡੰਗਰਾਂ ਦੀ ਗੱਲ ਡਾਕਟਰ ਸਾਹਿਬ ਕੀਤੀ ਬਹੁਤ ਵਧੀਆ ਕਿ ਜੇ ਡੰਗਰਾਂ ਨੂੰ ਦੇਵਾਂਗੇ ਤਾਂ ਦੁੱਧ ਦੀ ਕੁਆਲਿਟੀ ਵੀ ਵਧੇਗੀ ਤਾਂ ਉਹ ਜਿਹੜਾ ਹੈ ਇੱਕ ਮੂਵਮੈਂਟ ਬਣਾਉਣ ਦੀ ਜੀ ਗੱਲ ਹੈ ਇਹ ਬਹੁਤ ਬਹੁਤ ਉੱਤਮ ਗੱਲ ਹੈ ਅਤੇ ਮੈਂ ਸਮਝਦਾ ਕਿ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਜਿਹੜੀ ਜ਼ਿਲ੍ਹਾ ਪੱਧਰ 'ਤੇ ਸਾਨੂੰ ਨਰਸਰੀਆਂ ਡਿਵੈਲਪ ਕਰਨ ਦੀ ਗੱਲ ਚੱਲ ਰਹੀ ਆਪਣੇ ਦੋਸਤਾਂ ਨੂੰ ਕਹਿ ਕੇ ਜਿਵੇਂ ਪਟਿਆਲੇ 'ਚ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈ ਸਕਦੇ ਹਾਂ ਆਪਾਂ ਪ੍ਰਗਟ ਨਾਲ ਗੱਲ ਕਰਦੇ ਹਾਂ ਪ੍ਰਗਟ ਕੋਲ ਜ਼ਮੀਨ ਪਈ ਵੀ ਹੈ ਤਾਂ ਅਸੀਂ ਪਟਿਆਲੇ 'ਚ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸੁਹਾਣੇ ਦੀ ਇੰਡਸਟਰੀ ਜਿਹੜੀ ਹੈ ਡਿਵੈਲਪ ਕਰੀਏ ਅਤੇ ਅੱਗੇ ਉਹਨਾਂ ਬੂਟਿਆਂ ਨੂੰ ਜਿਹੜੀ ਹੈ ਉਹ ਵੱਡੇ ਪੱਧਰ 'ਤੇ ਅਸੀਂ ਜਿਹੜਾ ਡਿਸਟ੍ਰੀਬਿਊਟ ਕਰੀਏ ਤਾਂ ਕਿ ਉਹ ਇੱਕ ਮੂਵਮੈਂਟ ਬਣ ਸਕੇ ਤੋ ਇਹਨਾਂ ਦਾ ਡਾਕਟਰ ਸਾਹਿਬ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਅਤੇ ਬੇਨਤੀ ਕਿ ਤੁਸੀਂ ਵਾਰ ਵਾਰ ਆਓ ਸਾਡੇ ਰੂਬਰੂ ਹੋਵੋ ਸਾਡੇ ਜਿਹੜੇ ਦੋਸਤ ਨੇ ਤਾਂ ਕਿ ਇਸ ਮੂਵਮੈਂਟ ਜਿਹੜੀ ਸਿਹਤ ਦੀ ਮੂਵਮੈਂਟ ਹੈ ਖੇਤੀ ਦੀ ਮੂਵਮੈਂਟ ਹੈ ਇਨਵਾਇਰਮੈਂਟ ਦੀ ਮੂਵਮੈਂਟ ਹੈ ਇਸ ਮੂਵਮੈਂਟ ਨੂੰ ਆਪਾਂ ਪੰਜਾਬ 'ਚ ਤੇਜ਼ੀ ਨਾਲ ਫੈਲਾਈਏ ਕਿਉਂਕਿ ਸਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੈ ਕਿਉਂਕਿ ਪੰਜਾਬ ਦੇ ਅੰਦਰ ਜਿੰਨੀ ਤਬਾਹੀ ਹੋ ਰਹੀ ਹੈ ਉਹ ਤਬਾਹੀ ਨੂੰ ਦੇਖਦੇ ਹੋਏ ਆਪਾਂ ਨੂੰ ਜੰਗੀ ਪੱਧਰ 'ਤੇ ਗੱਲਾਂ ਚੀਜ਼ਾਂ ਲਾਗੂ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਆਪਣੇ ਉਸ ਪਿਆਰੇ ਪੰਜਾਬ ਨੂੰ ਜਿਹੜਾ ਸਾਡੇ ਬਹੁਤ ਪਿਆਰਾ ਇਹਦੇ ਲੋਕ ਵੀ ਬਹੁਤ ਪਿਆਰੇ ਨੇ ਇਹਦੀ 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 ਇਹਦਾ ਇਹਦਾ ਇਹਦੀ ਇਹਦੀ ਜਿਹੜਾ ਜਿਹੜੀ ਪਰੰਪਰਾ ਸਾਡੀ ਸੱਭਿਆਚਾਰ ਹੈ ਸਿੱਖ ਗੁਰੂਆਂ ਦਾ ਸਾਡੀਆਂ ਦੇ ਨਾਲ ਬਹੁਤ ਮੋਹ ਹੈ ਪਿਆਰ ਹੈ ਔਰ ਇਸ਼ਕ ਹੈ ਸਾਨੂੰ ਇਸ ਖਿੱਤੇ ਨਾਲ ਅਤੇ ਇਸ ਖਿੱਤੇ ਦੇ ਲੋਕਾਂ ਨਾਲ ਤਾਂ ਉਹ ਜੇ ਉਹਦੀ ਉਹਦੀ ਉਹਨੂੰ ਯਾਦ ਕਰਦੇ ਹੋਏ ਆਪਾਂ ਜੰਗੀ ਪੱਧਰ 'ਤੇ ਕਹਿ ਇਹੋ ਜਿਹਾ ਮੁਹਿੰਮ ਸਿਰਜੀਏ ਜਿਹ 'ਚ ਸਾਡੀਆਂ ਸਿਹਤਾਂ ਵੀ ਬਚਣ ਸਾਡੀ ਖੇਤੀ ਵੀ ਬਚੇ ਸਾਡੀ ਸਾਡੇ ਸਾਡਾ ਕਿਸਾਨ ਵੀ ਬਚੇ ਕਿਉਂਕਿ ਕਿਸਾਨ ਜਿਹੜਾ ਕਿਸੇ ਵੀ ਸਮਾਜ ਦਾ ਰੀੜ੍ਹ ਦੀ ਹੱਡੀ ਹੁੰਦਾ ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਔਰ ਖਾਸ ਕਰਕੇ ਛੋਟੇ ਔਰ ਮੱਧਮ ਕਿਸਾਨ ਨੂੰ ਕਿਉਂਕਿ ਛੋਟਾ ਅਤੇ ਮੱਧਮ ਕਿਸਾਨ ਜਿਹੜਾ ਉਹ ਵਧੀਆ ਖੇਤੀ ਕਰਦਾ ਅਤੇ ਵਧੀਆ ਢੰਗ ਨਾਲ ਕਰਦਾ ਅਤੇ ਵਧੀਆ ਫੂਡ ਦਿੰਦਾ ਇਸ ਕਰਕੇ ਛੋਟੇ ਅਤੇ ਮੱਧਮ ਕਿਸਾਨ ਜਿਹਦੇ ਉੱਪਰ ਕਿ ਕੰਪਨੀਆਂ ਦਾ ਬਹੁਤ ਵੱਡਾ ਹਮਲਾ ਹੈ ਇਸ ਵੇਲੇ ਹੋ ਰਿਹਾ ਤਾਂ ਉਸ ਹਮਲੇ ਤੋਂ ਬਚਣਾ ਵੀ ਬਹੁਤ ਜ਼ਰੂਰੀ ਹੈ ਔਰ ਇਹਦੇ ਵਿੱਚ ਲਾਸਟ ਮੈਂ ਇੱਕ ਗੱਲ ਵਾਰਨ ਕਰੂੰਗਾ ਕਿ ਜਿਹੜੀ ਕੋਰੋਨਾ ਵਾਇਰਸ ਦੇ ਨੂੰ ਅੱਗੇ ਰੱਖ ਕੇ ਜੋ ਪਿੱਛੇ ਇੱਕ ਸਾਜਿਸ਼ ਰਚੀ ਜਾ ਰਹੀ ਹੈ ਉਹ ਸਾਜਿਸ਼ ਪ੍ਰਤੀ ਆਪਾਂ ਨੂੰ ਵਾਰ ਵਾਰ ਚੇਤਨ ਹੋਣਾ ਚਾਹੀਦਾ ਔਰ ਉਹਦਾ ਬਿਲਕੁਲ ਉਲਟ ਕੀ ਕਰਨਾ ਸੀ ਉਹ ਸਾਜਿਸ਼ ਤੋਂ ਬਚਣ ਲਈ ਕਿਹੜੇ ਕਿਹੜੇ ਤਰੀਕੇ ਵਰਤਣੇ ਤਾਂ ਕਿ ਸਾਨੂੰ ਬਹੁਤ ਵੱਡਾ ਕੋਈ ਜਿਹਨੂੰ ਕਹਿੰਦੇ ਆ ਐਸਾ ਤਰੀਕਾ ਵਰਤਣ ਦੀ ਲੋੜ ਹੀ ਨਾ ਪਵੇ ਜਿਹੜਾ ਕਿ ਜਿਹਦੇ 'ਤੇ ਸਾਡੇ ਕੋਈ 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 ਉਹਦੇ 'ਤੇ ਜਿਹਨੂੰ ਕਹਿੰਦੇ ਆ ਕੋਈ ਕੋਈ ਬੰਦਾ ਸਾਨੂੰ ਨੁਕਸਾਨ ਪਹੁੰਚਾ ਸਕੇ ਅਸੀਂ ਇਹੋ ਜਿਹੇ ਤਰੀਕੇ ਇਵਾਲਵ ਕਰਨ ਦੀ ਕੋਸ਼ਿਸ਼ ਕਰੀਏ ਕਿ ਚੁੱਪ 'ਚ ਪੀਤੇ ਜਿਵੇਂ ਉਹ ਚੁੱਪ 'ਚ ਪੀਤੇ ਧੋਖੇ ਨਾਲ ਅਟੈਕ ਕਰ ਰਹੇ ਸਾਡੇ ਉੱਪਰ ਅਸੀਂ ਵੀ ਇਹੋ ਜਿਹੇ ਤਰੀਕੇ ਵਿਕਸਿਤ ਕਰੀਏ ਕਿ ਸਾਨੂੰ ਕੋਈ ਇਹ ਵੀ ਨਾ ਕਹਿ ਸਕੇ ਵੀ ਤੁਸੀਂ ਕਾਨੂੰਨ ਤੋੜਦੇ ਹੋ ਪਰ ਅਸੀਂ ਇਹਨਾਂ ਦਾ ਜਿਹੜਾ ਜਿਹੜੇ ਦੁਸ਼ਮਣ ਤਬਾਹ ਕਰਨਾ ਚਾਹ ਰਹੇ ਸਾਨੂੰ ਵੀ ਇਹਨਾਂ ਦਾ ਵੀ ਇੱਕ ਜਿਹੜਾ ਜਿਹਨੂੰ ਕਹਿੰਦੇ ਆ ਆਵਾਜ਼ ਰੁਕ ਜੀ ਤੁਹਾਡੀ ਹਾਂਜੀ ਹਾਂਜੀ ਹੁਣ ਠੀਕ ਹੈ ਜੀ ਡਾਕਟਰ ਸਾਹਿਬ ਠੀਕ ਹੈ ਜੀ ਬਸ ਠੀਕ ਹੈ ਜੀ ਅੱਗੇ ਕਰੋ ਕੱਟਿਆ ਗਿਆ ਸੀ ਆਵਾਜ਼ ਵਾਲੇ ਮਗਰਲੇ ਸ਼ਬਦ ਨੇ ਆ ਜੀ ਹਾਂਜੀ ਕੋਈ ਨਹੀਂ ਬਸ ਆਪਾਂ ਮਗਰ ਮੈਂ ਕੰਕਲੂਡ ਕੀਤਾ ਸੀਗਾ ਕਿ ਆਪਾਂ ਜਿਹੜੀ ਇਸ ਮੂਵਮੈਂਟ ਨੂੰ ਅੱਗੇ ਤੋਰੀਏ ਤੇ ਜਿਹੜੇ ਜਿਹੜੇ ਜਿਹੜਾ ਕਰੋਨਾ ਦੇ ਰੱਖ ਕੇ ਸਾਹਮਣੇ ਦੁਸ਼ਮਣ ਚਾਲ ਚੱਲ ਰਿਹਾ ਪੂਰੀ ਮਨੁੱਖਤਾ ਨੂੰ ਨੁਕਸਾਨ ਪਹੁੰਚਾਉਣ ਦੀ ਔਰ ਖਾਸ ਕਰਕੇ ਥਰਡ ਤੀਜੀ ਦੁਨੀਆਂ ਦੇ ਦੇਸ਼ਾਂ ਨੂੰ ਇੱਕ ਦੀ ਮਨੁੱਖਤਾ ਨੂੰ ਗੁਲਾਮ ਕਰਨ ਦੀ ਉਹਨੂੰ ਵੀ ਸਮਝੀਏ ਆਪਾਂ ਉਸ ਚਾਲ ਨੂੰ ਵੀ ਸਮਝੀਏ ਔਰ ਉਹਦਾ ਐਸਾ ਜਵਾਬ ਦਈਏ ਆਪਾਂ ਜਿਹੜਾ ਕਿ ਜਿਹਦੇ 'ਤੇ ਉਹ ਕੋਈ ਸਾਡੇ 'ਤੇ ਬੈਕਲੈਸ਼ ਨਾ ਕਰ ਸਕੇ ਸਾਨੂੰ ਇਹ ਨਾ ਕਹਿ ਸਕੇ ਤੁਸੀਂ ਕਾਨੂੰਨ ਤੋੜਤਾ ਤੁਸੀਂ ਆ ਫਲਾਣਾ ਤਾਂ ਉਹਦੇ ਬੜੇ ਵਧੀਆ ਤਰੀਕੇ ਨੇ ਉਹ ਮੈਂ ਕੋਸ਼ਿਸ਼ ਕਰ ਰਿਹਾ ਉਹਨੂੰ ਉਹਦਾ ਇੱਕ ਸਮਰੀ ਬਣਾ ਕੇ ਆਪਾਂ ਇਹਦੇ ਜੋ ਕਰੋਨਾ ਦੇ ਸਾਜਿਸ਼ਕਾਰ ਨੇ ਕੀ ਕਰਨਾ ਚਾਹ ਰਹੇ ਇਹਦਾ ਸਾਨੂੰ ਜਵਾਬ ਕੀ ਦੇਣਾ ਚਾਹੀਦਾ ਸਾਨੂੰ ਸਾਨੂੰ ਕਿਹੜੀ ਚੇਤਨਾ ਫੈਲਾਉਣੀ ਚਾਹੀਦੀ ਹੈ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਉਸ ਜਿਹੜਾ ਹਮਲਾ ਹੈ ਉਹਦੇ ਤੋਂ ਆਪਣੇ ਆਲੇ ਦੁਆਲੇ ਨੂੰ ਆਪਣੇ ਆਪਣੀ ਸਟੇਟ ਨੂੰ ਆਪਣੇ ਦੇਸ਼ ਨੂੰ ਅਤੇ ਪੂਰੀ ਮਨੁੱਖਤਾ ਨੂੰ ਇੱਕ ਬਚਾਉਣ ਦੇ ਰਸਤੇ ਪਈਏ ਤਾਂ ਬਹੁਤ ਸਾਰੇ ਦੋਸਤ ਗੱਲ ਕਰ ਰਹੇ ਹੈ ਪੂਰੀ ਦੁਨੀਆਂ 'ਚ ਉਹਦੀ ਇੱਕ ਸਮਰੀ ਜੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਲੈ ਕੇ ਆਈਏ ਤਾਂ ਕਿ ਆਪਾਂ ਜਿਹੜੀ ਸਾਰੀ ਮੁਹਿੰਮ ਚਲਾ ਰਹੇ ਹਾਂ ਕਿਤੇ ਨਾ ਕਿਤੇ ਉਹਨੂੰ ਇੱਕ ਵੱਡਾ ਰੂਪ ਵੀ ਦਈਏ ਔਰ ਜੋ ਦੁਸ਼ਮਣ ਦੀਆਂ ਚਾਲਾਂ ਨੇ ਉਹਨੂੰ ਵੀ ਸਮਝੀਏ ਔਰ ਉਹਦਾ ਜਵਾਬ ਦਈਏ